ਤੁਸੀਂ ਤੁਸੀਂ ਦੇਖ ਰਹੇ ਹੋ ਯੂ ਪੀ ਆਈ ਨਿਊਜ਼। ਜਿੱਦਾਂ ਕਿ ਸਭ ਜਾਣਦੇ ਆ ਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ, ਉਸ ਸੰਬੰਧ ਦੇ ਵਿੱਚ ਅੱਜ ਨਗਰ ਕੀਰਤਨ ਕੱਢਣ ਜਾ ਰਹੇ ਹਾਂ। ਹਾਂਜੀ, ਕੀ ਨਾਮ ਤੁਹਾਡਾ? ਮੇਰਾ ਨਾਮ ਸਤਵੀਰ ਸਿੰਘ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਪੂਰੀ ਦੁਨੀਆ 'ਚ ਮਨਾਇਆ ਜਾਂਦਾ, ਤੁਸੀਂ ਕੀ ਕਹਿਣਾ ਚਾਹੋਗੇ? ਇਹ ਬਾਬੇ ਦੀ ਕਿਰਪਾ ਵਾ ਜਿਹੜੀ ਇਹਨਾਂ ਪੂਰੀ ਵਰਲਡ ਦੇ ਵਿੱਚ ਇਹਨਾਂ ਨੂੰ ਮੰਨਿਆ ਜਾਂਦਾ ਵਾ, ਔਰ ਇਹਨਾਂ ਦੀ ਪੂਰੀ ਵਰਲਡ ਦੇ ਉੱਤੇ ਨਾਮ ਇਹਨਾਂ ਦਾ ਬੜੇ ਆਦਰ ਅਤੇ ਸਤਿਕਾਰ ਨਾਲ ਲਿਆ ਜਾਂਦਾ। ਅਤੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ? ਦੇਖੋ ਜੀ, ਜੋ ਵੀ ਸਾਡੇ ਗੁਰੂਆਂ ਨੇ ਕਿਹਾ ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਚਾਹੀਦਾ ਵਾ, ਔਰ ਧਰਮ ਦੇ ਖਾਤਰ ਬੜਾ ਕੁਛ ਹੁੰਦਾ ਵਾ, ਉਹਦੇ ਵਾਸਤੇ ਹਰ ਇੱਕ ਨੂੰ ਤਿਆਰ ਰਹਿਣਾ ਚਾਹੀਦਾ ਵਾ। ਜੀ ਹਾਂਜੀ, ਕੀ ਨਾਮ ਜੀ ਤੁਹਾਡਾ? ਹਰਦੀਪ ਸਿੰਘ ਸ਼ਿਵਪੁਰ ਤੋਂ ਜੀ। ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ, ਮੈਂ ਸਾਰੇ ਨਗਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਰਲਡ ਵਿੱਚ ਜਿਹੜਾ ਵਾ ਇਹ ਤਿਉਹਾਰ, ਮਤਲਬ ਜਿਹੜਾ ਗੁਰਪੁਰਬ, ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਵਾ, ਅਤੇ ਇਹ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ? ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦੇ ਵੀ ਨਸ਼ਿਆਂ ਦੂਰ ਰਹਿਣ, ਇਸ ਸਿੱਖ ਧਰਮ ਦੇ ਨਾਲ ਜੁੜ ਕੇ ਜੋ ਕੁਛ ਵੀ ਹੈਗਾ, ਮਤਲਬ ਬਹੁਤ ਵਧੀਆ ਇਹ ਉਪਰਾਲਾ ਕਰੋ ਲੋਕਾਂ ਵਾਸਤੇ। ਹਾਂਜੀ ਹਾਂਜੀ ਹਾਂਜੀ। ਆਓ ਜੀ, ਗੁਰਦਾਨ ਦੇਵ ਜੀ ਦਾ ਪ੍ਰਕਾਸ਼ ਉਤਸਵ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਆ ਬੜੀ ਧੂਮਧਾਮ ਦੇ ਨਾਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ, ਕੱਲ੍ਹ ਨੂੰ ਗੁਰਪੁਰਬ ਹੈ, ਪਾਤਸ਼ਾਹ ਜਨਮਦਿਨ ਆ, ਇਸ ਕਰਕੇ ਸ਼ੇਖਪੁਰ ਦੀ ਸਾਰੀ ਸੰਗਤ ਰਲ ਕੇ ਇਹ ਮਨਾ ਰਹੀ ਹੈ। ਮਾਰੀ ਕਿਰਪਾ ਕਰੇ ਸਾਰਿਆਂ 'ਤੇ, ਔਰ ਨੌਜਵਾਨ ਪੀੜ੍ਹੀ ਨੂੰ ਸਿੱਖੀ ਪਹਿਰਾਵੇ ਵਿੱਚ ਆਉਣ ਦੀ ਕਿਰਪਾਲਤਾ ਕਰਨ ਮਹਾਰਾਜ, ਸਾਰੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਿੱਖੀ ਸਰੂਪ ਚਾਹੋ ਅਤੇ ਨਸ਼ਿਆਂ ਤੋਂ ਦੂਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਤੁਹਾਡਾ? ਕਰਨੈਲ ਸਿੰਘ। ਅੱਜ ਕੀ ਕਹਿਣਾ ਚਾਹੋਗੇ? ਅਸੀਂ ਕਹਿਣਾ ਇਹ ਚਾਹਵਾਂਗੇ ਜੀ, ਸਾਰੇ ਨਗਰ ਨੇ, ਸ਼ੇਖਪੁਰ ਨਗਰ ਨੇ, ਗੁਰਦੁਆਰਾ ਸਿੰਘ ਸਭਾ ਨੇ ਰਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ 455ਵਾਂ ਸਾਲ ਮਨਾਇਆ। ਸਾਰੀ ਜਗ੍ਹਾ ਹੀ ਇਹਨਾਂ ਦਾ ਪ੍ਰਚਾਰ ਹੋ ਰਿਹਾ, ਇਹਨਾਂ ਦਾ ਗੁਰਪੁਰਬ ਮਨਾਏ ਜਾ ਰਹੇ ਹਨ। ਹਰ ਸਾਲ ਦੀ ਤਰ੍ਹਾਂ ਸ਼ੇਖਪੁਰ ਨਿਵਾਸੀਆਂ ਨੇ ਵੀ, ਸੰਗਤਾਂ ਨੇ ਵੀ ਰਲ ਕੇ ਇਹ ਗੁਰਪੁਰਬ ਮਨਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ। ਸ਼ਰਨ ਤੁਮਾਰੀਆ
दादी।